ਬੋਲਦਾ ਬੋਲਦਾ ਤੇਰੇ ਨਾਲ ਦਿਲ ਦੀਆਂ ਗੱਲਾਂ ਖੋਲਦਾ ਪੈਕ ਵੜ ਲਾਕੇ ਨੂੰ ਤੂੰ ਫਾਰਵਰਡ ਕਰ ਦਿੱਤਾ ਸੀ ਲਾਸ਼ ਤੇਰੀ ਦੇਖ ਮੇਰਾ ਦਿਲ ਡੋਲਦਾ ਕਲਾਕਾਰ ਨਾ ਲੈਣੋਂ ਡਰਦੇ ਸੀ ਮੇਰਾ ਮੈਨੂੰ ਹਿੱਟ ਕਰ ਦਿੱਤਾ ਜੱਟਾ ਧੰਨਵਾਦ ਤੇਰਾ ਪੀ ਵੀ ਕੱਤੀ ਹੁਣ ਲਾਤੀ ਤੈਂ ਐਵੇਂ ਹੀ ਸਪੀਕਰਾਂ 'ਚ ਗੱਜਦਾ ਰਹਿ ਸ਼ੇਰਾ ਤੇਰੀਆਂ ਤਾਂ ਲੋਕ ਕਰਦੇ ਨੇ ਕਾਪੀਆਂ ਲਾਣਤਾਂ ਨੇ ਤੈਨੂੰ ਬਿਸ਼ਨੋਈ ਪਾਪੀਆ ਲੋਕਾਂ ਦਾ ਤੂੰ ਹਾਂਜੀ ਫਿਰ ਗਾਇਸ ਕਿੱਦਾਂ ਸਾਰੇ ਵੈਲਕਮ ਕਰਦੇ ਤੁਹਾਡਾ ਆਪਣੇ ਚੈਨਲ ਫਤਿਹ ਬਲੌਗਸ 'ਤੇ ਅੱਜ ਦੀ ਵੀਡੀਓ ਆ ਇੱਕ ਸਿੱਧੂ ਦੀ ਸਮਾਧ 'ਤੇ ਬੱਚਾ ਪਹੁੰਚਦਾ ਅਤੇ ਜਿੱਥੇ ਜਾ ਕੇ ਇੱਕ ਨਿਊਜ਼ ਚੈਨਲ ਵਾਲਾ ਉਸਦੇ ਕੋਲ ਪਹੁੰਚਦਾ ਅਤੇ ਉਸ ਨੂੰ ਪੁੱਛਦਾ ਵੀ ਤੈਨੂੰ ਵੀ ਸਿੱਧੂ ਦਾ ਗਾਣਾ ਆਉਂਦਾ ਅਤੇ ਉਹ ਬੱਚੇ ਦਾ ਆਪਦਾ ਬਣਾਇਆ ਹੋਇਆ ਸੌਂਗ ਸਭ ਨੂੰ ਗਾ ਕੇ ਦਿਖਾਉਂਦਾ ਅਤੇ ਸਾਰੇ ਲੋਕ ਮਾਰਦੇ ਆ ਤਾੜੀਆਂ ਅਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਵੀ ਕਿਸ ਤਰ੍ਹਾਂ ਦਾ ਉਸ ਮੁੰਡੇ ਨੇ ਸੌਂਗ ਗਾਇਆ ਚਲੋ ਬੋਲਦਾ ਤੇਰੇ ਨਾਲ ਦਿਲ ਦੀਆਂ ਗੱਲਾਂ ਖੋਲਦਾ ਪੈਕ ਵੜ ਲਾਕੇ ਨੂੰ ਤੂੰ ਫਾਰਵਰਡ ਕਰ ਦਿੱਤਾ ਸੀ ਲਾਸ਼ ਤੇਰੀ ਦੇਖ ਮੇਰਾ ਦਿਲ ਡੋਲਦਾ ਕਲਾਕਾਰ ਨਾ ਲੈਣੋਂ ਡਰਦੇ ਸੀ ਮੇਰਾ ਮੈਨੂੰ ਹਿੱਟ ਕਰ ਦਿੱਤਾ ਜੱਟਾ ਧੰਨਵਾਦ ਤੇਰਾ ਪੀ ਵੀ ਕੱਤੀ ਹੁਣ ਲਾਤੀ ਤੈਂ ਐਵੇਂ ਹੀ ਸਪੀਕਰਾਂ 'ਚ ਗੱਜਦਾ ਰਹਿ ਸ਼ੇਰਾ ਤੇਰੀਆਂ ਤਾਂ ਲੋਕ ਕਰਦੇ ਨੇ ਕਾਪੀਆਂ ਲਾਣਤਾਂ ਨੇ ਤੈਨੂੰ ਬਿਸ਼ਨੋਈ ਪਾਪੀਆ ਲੋਕਾਂ ਦਾ ਤੂੰ ਲੂੰ ਕੰਡਾ ਖੜਾ ਕਰ ਗਈਆਂ ਬਾਪੂ ਦੀਆਂ ਥਾਪੀਆਂ ਦਿਨੋਂ ਦਿਨ ਜਾਂਦਾ ਗਾ ਪੰਜਾਬ ਟੁੱਟਦਾ ਆਪਣਾ ਹੀ ਇੱਥੇ ਆਪਦੇ ਨੂੰ ਲੁੱਟਦਾ ਮਾਂ ਤੇਰੀ ਦੀ ਹਾਲਤ ਮੈਥੋਂ ਦੇਖੀ ਨਹੀਂ ਉਹ ਗਈ ਸੀਗਾ ਆਰਥੀ ਤੇ ਪੁੱਤ ਸਾਡੇ 6 ਫੁੱਟ ਦਾ ਤੈਨੂੰ ਬੁੱਕਲ 'ਚ ਲੈ ਲਿਆ ਰੱਬ ਦੀਆਂ ਬਾਹਾਂ ਨਾਟ 11 ਕਾਲੀ ਰੇਂਜ ਮਾਰਦੀਆਂ ਤਾਹਾਂ ਤੇਰੀ ਮੌਤੀ ਉੱਤੇ ਫਿਰਦੇ ਸੀ ਨੋਟ ਛਾਪਦੇ ਤੁਹਾਡੀ ਲੈ ਜੇ ਸ਼ਰਮ ਸੋਨੂੰ ਹੋਰ ਕੀ ਕਹਾਂ ਚੰਗਾ ਯਾਲ ਵਿਦਾ ਜੱਟਾ ਦਿਲਾਂ ਵਿੱਚ ਵਸੇਗਾ ਸੁਪਨੇ 'ਚ ਉਵੀਂ ਹੁਣ ਫੇਰ ਹੱਸੇਗਾ ਸੱਚੀ ਸੀਟੂ ਪਾਕ ਨਾਲ ਰਾਸ਼ੀ ਮਿਲਦੀ ਉਹਦੇ ਕੋਲੇ ਜਾ ਕੇ ਮਾਨਸਾ ਤੋਂ ਦੱਸੇਗਾ ਮਾਨਸੇ ਦਾ ਨਾਂ ਵੀ ਸਿੱਧੂ ਨੇ ਦੁਨੀਆਂ ਦੇ ਨਕਸ਼ੇ 'ਤੇ ਲਿਆ ਕੇ ਰੱਖ ਦਿੱਤਾ ਕਿ ਜਿਹੜੇ ਲੋਕ ਜਾਣਦੇ ਨਹੀਂ ਸੀ ਮੂਸਾ ਪਿੰਡ ਉਹ ਵੀ ਲੋਕ ਜਦੋਂ ਅੱਜ ਉਹਦੀ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਹਿੱਟ ਹੋ ਗਿਆ ਨਾ ਪਹਿਲਾਂ ਦੇਖੋ ਜੀ ਉਰੇ ਮੂਸੇ ਨੂੰ ਕੋਈ ਜਾਣਦਾ ਵੀ ਨਹੀਂ ਸੀ ਅਤੇ ਅੱਜ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ ਇੱਥੇ ਜੀ ਫਿਰ ਗਾਇਸ ਗਾਣਾ ਤੁਸੀਂ ਸੁਣ ਹੀ ਲਿਆ ਹੋਣਾ ਵੀ ਕਿਸ ਤਰ੍ਹਾਂ ਗਾਇਆ ਇਸ ਮੁੰਡੇ ਨੇ ਗਾਣਾ ਅਤੇ ਜਿਸ ਦੇ ਵਿੱਚ ਇਸਨੇ ਮਿਸ਼ਨੋਈ ਨੂੰ ਲਾਣਤਾਂ ਪਾਈਆਂ ਨੇ ਗਾਣੇ ਦੇ ਵਿਰੁੱਧ ਅਤੇ ਨਾਲੇ ਸਿੱਧੂ ਨੂੰ ਉੱਚਾ ਰੁਤਬਾ ਦਿੱਤਾ ਉਸ ਗਾਣੇ ਦੇ ਵਿੱਚ ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਬੱਚੇ ਨੇ ਇਸ ਤਰ੍ਹਾਂ ਦਾ ਗਾਣਾ ਗਾ ਕੇ ਸਹੀ ਕੀਤਾ ਜਾਂ ਗਲਤ ਬਾਕੀ ਹਰੇਕ ਦੀ ਅਲੱਗ ਅਲੱਗ ਰਾਏ ਹੁੰਦੀ ਆ ਬਾਕੀ ਇੱਕ ਵਾਰ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀ ਹੋਰ ਵੀਡੀਓਜ਼ ਲਈ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ ਕਿਉਂਕਿ ਇੱਦਾਂ ਦੀਆਂ ਵੀਡੀਓਜ਼ ਤੁਹਾਨੂੰ ਪਤਾ ਹੀ ਆਪਣੇ ਚੈਨਲ 'ਤੇ ਰੋਜ਼ ਆਉਂਦੀਆਂ ਰਹਿੰਦੀਆਂ ਨੇ ਅਤੇ ਚਲੋ ਮਿਲਦੇ ਹਾਂ ਅਗਲੀ ਘੈਂਟ ਜੀ ਵੀਡੀਓ ਦੇ ਵਿੱਚ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸਿੱਧੂ ਦੇ ਫੈਨ ਓਕੇ ਗਾਇਸ ਧੰਨਵਾਦ।